Welcome to this episode of the Harpreet Singh Show. I'm your host Harpreet Singh from Surrey, British Columbia, Canada. In today's program, I'm going to take you over to London where my guest will be Sunny Daheley, who's a volunteer with DigiSangat. DigiSangat है ਕੀ ਇਹ? ਇਹ ਸੰਸਥਾ ਦਾ ਹੋਂਦ ਸਿਰਫ ਸਾਲ ਪਹਿਲਾਂ ਹੀ ਹੋਇਆ ਜਦੋਂ ਪੈਂਡੇਮਿਕ ਵੱਧ ਰਿਹਾ ਸੀ ਤੇ ਸਿੱਖਾਂ ਦੀ ਨੀਡਸ ਨੂੰ ਮੁੱਖ ਰੱਖ ਕੇ ਇਸ ਨੂੰ ਹੋਂਦ ਵਿੱਚ ਲਿਆਂਦਾ ਗਿਆ। ਸੋ ਕੀ ਹੈ ਸੰਸਥਾ ਉਹ ਇਸ ਬਾਰੇ ਅੱਜ ਗੱਲਬਾਤ ਕਰਦੇ ਹਾਂ, ਚੱਲਦੇ ਹਾਂ ਲੰਡਨ ਤੇ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ ਸਨੀ ਡਹੇਲੇ ਜੀ ਨਾਲ। Sunny ji, good evening. Welcome to the program. Good evening, Ji. How are you? I'm doing great. How are you? I'm very well, thank you. Wonderful. So before I start with knowing about this institution and organization that you have created, I would like ਕਿ ਪਹਿਲਾਂ ਇਹ ਵੀਡੀਓ ਪਲੇ ਕਰ ਦਈਏ ਤਾਂ ਕਿ ਸਾਡੇ ਦਰਸ਼ਕ ਜਿਹੜੇ ਨੇ ਦੁਨੀਆ ਭਰ ਦੇ ਵਿੱਚ ਇਸ ਨੂੰ ਦੇਖ ਸਕਣ ਤੇ ਫਿਰ ਅਸੀਂ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। So let's see what all is DigiSangat all about. ਐਕਸਲੈਂਟ। ਸੋ ਸਨੀ ਜੀ, ਜੋ ਇਸ ਵੀਡੀਓ 'ਚ ਅਸੀਂ ਦੇਖਦੇ ਹਾਂ ਕਿ ਇੱਥੋਂ ਪਤਾ ਲੱਗਦਾ ਕਿ ਜਦੋਂ ਪੈਂਡੇਮਿਕ ਸ਼ੁਰੂ ਹੋਇਆ ਤਾਂ ਉਸ ਸਮੇਂ ਇਹ ਤੁਹਾਡੇ ਮਨਾਂ 'ਚ ਆਇਆ ਤੇ ਤੁਸੀਂ ਇਸ ਨੂੰ ਕ੍ਰੀਏਟ ਕੀਤਾ। ਸੋ ਹਾਊ ਡਿਡ ਦਿਸ ਆਈਡੀਆ ਕਮ ਅਬਾਊਟ ਐਂਡ ਕਿਸ ਤਰ੍ਹਾਂ ਤੁਹਾਡੇ ਮਨ ਵਿੱਚ ਆਇਆ ਕਿ ਇਸ ਦੇ ਉੱਤੇ ਕੰਮ ਕਰਨਾ ਸ਼ੁਰੂ ਕੀਤਾ ਜਾਵੇ? ਐਕਚੁਅਲੀ ਜਦੋਂ ਫਰਸਟ ਨਿਊਜ਼ ਪੈਂਡੇਮਿਕ ਦਾ ਆਇਆ ਸੀਗਾ, ਆਈ ਵਾਸ ਐਕਚੁਅਲੀ ਮੈਂ ਇੰਡੀਆ 'ਚ ਸੀਗਾ ਤੇ news was filtering through on the news apps that we have in the UK, and there was saying that China which problem chal rahi hai te actually my Dubai gaya siga utthe fir we heard about it, and obviously at that time not many people thought this would be such a big problem. Jadon assi wapas aaye UK te problem vaddi gayi, and then the problem entered the UK, and even most of the Western world was succumbed within 1 month. I think from February, March onwards, we were completely. ਤੇ ਫਿਰ ਕੀ ਹੋਇਆ ਸੀਗਾ, ਜਿੰਨੇ ਵੀ ਆਪਣੇ ਰਿਲੀਜੀਅਸ ਬਿਲਡਿੰਗਸ ਆ UK ਦੇ ਵਿੱਚ ਗਵਰਨਮੈਂਟ ਨੇ ਸਾਰੀਆਂ ਬੰਦ ਕਰਤੀਆਂ, ਇੰਕਲੂਡਿੰਗ ਆਪਣੇ ਜਿਹੜੇ ਗੁਰਦੁਆਰੇ, ਈਵਨ ਦੋ ਜਿਹੜੇ ਗੁਰਦੁਆਰੇ ਉਹ ਕਦੇ ਬੰਦ ਨਹੀਂ ਹੋ ਸਕਦੇ, ਪਰ due to the laws here,
the Gurdwara stayed open जी for private darshan, but no congregation was allowed to come in. They apne langar we take away like Gurdwara and the bar with like they were serving the Gurdwara the langar outside the Gurdwaras. So basically, ਜਿਹੜੀ ਆਪਣੀ ਸਿੱਖਾਂ ਦੀ ਕਮਿਊਨਿਟੀ ਆ ਜ਼ਿਆਦਾ ਏਸ਼ੀਅਨ ਦੇ ਵਿੱਚ we had a really really big death rate in the UK. Mainly because ਆਪਣੇ ਬੰਦੇ ਮੰਨਦੇ ਨਹੀਂ ਸੀਗੇ ਵਾਇਰਸ ਆ ਜੇ ਮੰਨਦੇ ਸੀਗੇ ਉਹ ਮਾਸਕ ਨਹੀਂ ਪਾਣਾ ਪ੍ਰੋਟੈਕਸ਼ਨ ਨਹੀਂ ਕਰਨੀ ਤੇ ਆਪਣੀ ਕਮਿਊਨਿਟੀ ਬਹੁਤ ਵੱਡੀ ਹੈ UK 'ਚ ਜੀ ਤੇ ਇਟਸ ਵੈਰੀ ਹਾਰਡ ਟੂ ਸਟਾਪ ਹਨਾ ਲਾਈਕ ਆਪਣੇ ਮੀਟਿੰਗ ਐਂਡ ਡੂਇੰਗ ਪ੍ਰੋਗਰਾਮਸ ਐਂਡ ਫਿਰ ਇਹਦੇ ਕਰਕੇ ਆਪਣੀ ਕਮਿਊਨਿਟੀ ਜ਼ਿਆਦਾ ਕੋਵਿਡ ਵੱਧ ਗਈ ਤੇ ਵੀ ਹੈਡ ਅ ਲੋਟ ਆਫ ਡੈਥਸ ਬਹੁਤ ਬੰਦੇ ਅਨਫੋਰਚੂਨੇਟਲੀ ਸਰੀਰ ਛੱਡ ਗਏ ਸੀਗੇ ਕੋਵਿਡ ਕਰਕੇ ਤੇ ਫਿਰ ਗੁਰਦੁਆਰਿਆਂ 'ਚ ਚਲੋ ਠੀਕ ਆ ਹੁਣ ਜਿਹੜੀ ਆਪਣੀ ਮਰਿਆਦਾ ਆ ਸਿੱਖਾਂ ਦੀ ਜਦੋਂ ਬੰਦਾ ਚੜ੍ਹਾਈ ਕਰਦਾ ਆ ਫਿਰ ਉਹ ਪਾਠ ਪੂਠ ਸਹਿਜ ਪਾਠ ਰੱਖੀ ਜਾਂਦੇ ਆ ਜੀ ਤੇ ਫਿਰ ਫਿਊਨਰਲ ਹੁੰਦਾ ਆ ਭੋਗ ਜਿਹੜਾ ਨੋਰਮਲ ਆ ਜਿਹੜਾ ਉਹਦੇ ਵਿੱਚ ਫਿਰ ਹੁਣ ਤੁਸੀਂ ਅਫਸੋਸ ਨੋਰਮਲ ਟਾਈਮਸ ਤੁਸੀਂ ਅਫਸੋਸ ਵੀ ਕਰ ਸਕਦੇ ਹੋ ਇੱਕ ਦੂਜੇ ਦੇ ਘਰ ਵੀ ਜਾ ਸਕਦੇ ਹੋ ਭੋਗ ਤੇ ਵੀ ਜਾ ਸਕਦੇ ਹੋ all that was stopped. So the way DigiSangat came about was one of my friends reached out to me and look मेरी ना आंटी like पूरी हो गई है चल ठीक है गुरुद्वारा ने पाठ रख लेना ਅਸੀਂ ਜਾ ਨਹੀਂ ਸਕਦੇ ਪਾਠ ਤੇ right ਤੇ ਅਸੀਂ ਅਫਸੋਸ ਵੀ ਨਹੀਂ ਕਰ ਸਕਦੇ ਸਾਡੇ ਫੈਮਿਲੀ ਫਰੈਂਡਸ ਦੇ ਨਾਲ is there something that we can do ਤੇ ਮੈਂ ਕਿਹਾ ਮੈਨੂੰ ਜਾਣਦੇ ਆ ਜਿਹੜੇ ਗਿਆਨੀ ਰਾਗੀਜ਼ ਮੈਨੂੰ ਜਾਣਦੇ ਆ ਸਾਰੇ ਘਰ ਬੈਠੇ ਆ ਜੇ ਕਰਨਾ ਕੁਛ ਮੈਂ ਉਹਨਾਂ ਨਾਲ ਗੱਲ ਕਰਕੇ ਫਿਰ I'll get back to you. So within 24 hours ਮੈਂ YouTube ਤੇ ਸਟ੍ਰੀਮਿੰਗ ਉਹਨਾਂ ਲਈ ਕੀਰਤਨ ਤੇ ਪਾਠ ਰੱਖ ਲਿਆ ਸੀਗਾ ਤੇ ਉਹਨਾਂ ਦੇ like ਜਿਹੜੇ 20 ਫੈਮਿਲੀ ਮੈਂਬਰਸ ਨੇ they tuned in right and they said ਉਹਨਾਂ ਦੇ ਸਾਰਿਆਂ ਦੇ ਬਾਅਦ ਮੈਸੇਜ ਆਈ thank you very much we felt like we're together again even though we're sitting in our own homes. Absolutely. So Sunny ji, basically ਜਦੋਂ ਪੈਂਡੇਮਿਕ ਸ਼ੁਰੂ ਹੋਇਆ ਆਈਸੋਲੇਸ਼ਨ ਸੀ ਫਿਜ਼ੀਕਲ ਮੋਰਟੈਲਿਟੀ ਦਾ ਤੁਸੀਂ ਜ਼ਿਕਰ ਕੀਤਾ ਮੈਂਟਲੀ ਆਲਸੋ ਪੀਪਲ ਵਰ ਸਟ੍ਰੈਸਡ ਆਊਟ ਬਟ ਇਸ ਨੂੰ ਮੁੱਖ ਰੱਖ ਕੇ ਤੁਸੀਂ ਸ਼ੁਰੂਆਤ ਕੀਤੀ ਤੇ ਉਸ ਤੋਂ ਬਾਅਦ ਕੀ ਕੁਝ ਕੀਤਾ ਹਾਊ ਦਿਸ ਹੈਜ਼ ਇੰਪੈਕਟਡ ਦ ਕਮਿਊਨਿਟੀ ਐਂਡ ਵਾਟ ਆਲ ਯੂ ਪਲਾਨ ਟੂ ਡੂ ਇਨ ਫਿਊਚਰ ਕਿਉਂਕਿ ਹਾਲਾਤ ਹੁਣ ਵੀ ਓਮਿਕਰੋਨ ਦੇ ਕਾਰਨ ਮੁੜ ਤੋਂ ਖਰਾਬ ਹੋ ਰਹੇ ਨੇ ਲਾਕਡਾਊਨਸ ਲੱਗ ਰਹੇ ਨੇ ਤੇ ਬੜੀ ਵੱਡੀ ਤਾਦਾਦ ਦੇ ਵਿੱਚ ਲੋਕ ਜਿਹੜੇ ਨੇ ਇਸ ਦੇ ਗ੍ਰਸਤ ਆ ਰਹੇ ਨੇ. So it's time for a short break. Let's go for a break. We'll be back and after that we'll learn more from you as to what all has been done and what do you plan to do in future also. ਕੀ ਤੁਸੀਂ ਸਰੀ, ਡੈਲਟਾ, ਰਿਚਮੰਡ, ਐਬਸਫੋਰਡ ਜਾਂ ਵੈਂਕੂਵਰ ਵਿੱਚ ਨਵਾਂ ਘਰ ਬਣਾਉਣ ਬਾਰੇ ਸੋਚ ਰਹੇ ਹੋ ਜਾਂ ਫਿਰ ਪੁਰਾਣੇ ਘਰ ਨੂੰ ਰੈਨੋਵੇਟ ਕਰਨਾ ਚਾਹੁੰਦੇ ਹੋ? ਤੁਹਾਨੂੰ ਲੋੜ ਹੈ ਇੱਕ ਤਜਰਬੇਕਾਰ ਬਿਲਡਰ, ਇੱਕ ਕ੍ਰੀਏਟਿਵ ਇੰਟੀਰੀਅਰ ਡਿਜ਼ਾਈਨਰ ਦੀ ਜੋ ਤੁਹਾਨੂੰ ਸਹੀ ਤਰ੍ਹਾਂ ਗਾਈਡ ਕਰ ਸਕਣ ਤੇ ਤੁਹਾਡੇ ਸੁਪਨੇ ਦੇ ਘਰ ਨੂੰ ਉਸਾਰ ਸਕਣ. ਅੱਜ ਹੀ ਕਾਲ ਕਰੋ ਹਰਪ੍ਰੀਤ ਜਾਂ ਸੰਦੀਪ 6048259295 ਉੱਤੇ. है जुल्म ढाने का अंदाज भी कितना हंसी हमारी जान पर बनाई है जब जब उसने अंगड़ाई ली. कभी खामोश रहते हैं कभी शोर होता है. मोहब्बत में शरारत का मजा कुछ और होता है. दिल को जज्बात का तोहफा, खामोशियों को बात का तोहफा, खूबसूरती में जड़ी नजाकत अदाओं की चांद से मुखड़े को चांद सा तोहफा. भारत ज्वेलर्स, सच्चे प्यार की चमक जैसा. पायल बिजनेस सेंटर सरी. पापा ਤੁਸੀਂ ਅੱਜ ਕਿਉਂ ਉਦਾਸ ਹੋ? बेटा तेरे चाचा दी कोरोना वायरस करके डेथ हो गई है क्योंकि उसने मेरे कहने के बावजूद भी टीका नहीं लगवाया. ਚਾਚਾ ਜੀ ਤਾਂ ਪੜ੍ਹੇ ਲਿਖੇ, ਸਿਹਤਮੰਦ ਅਤੇ ਰੋਜ਼ ਐਕਸਰਸਾਈਜ਼ ਕਰਨ ਵਾਲੇ ਸਨ. ਫਿਰ ਉਹਨਾਂ ਨੇ ਟੀਕਾ ਕਿਉਂ ਨਹੀਂ ਲਗਵਾਇਆ? ਉਸ ਨੂੰ ਡਰ ਸੀ ਕਿ ਇਸ ਟੀਕੇ ਦੇ ਮਾੜੇ ਪ੍ਰਭਾਵ ਹੋ ਸਕਦੇ ਹਨ ਅਤੇ ਇਹ ਸੁਰੱਖਿਅਤ ਨਹੀਂ ਹੈ. ਹਾਲਾਂਕਿ ਮੈਂ ਉਹਨੂੰ ਬਹੁਤ ਸਮਝਾਇਆ ਕਿ ਇਹ ਸਭ ਅਫਵਾਹਾਂ ਹਨ ਅਤੇ ਇਹ ਟੀਕੇ ਵਿਗਿਆਨਿਕਾਂ ਅਤੇ ਡਾਕਟਰਾਂ ਦੀ ਮਿਹਨਤ ਅਤੇ ਖੋਜ ਦਾ ਨਤੀਜਾ ਹਨ. ਪਾਪਾ ਹੁਣ ਤਾਂ ਸਾਡੇ ਸਾਰੇ ਪਰਿਵਾਰ ਦੇ ਮੈਂਬਰਾਂ ਨੂੰ ਟੀਕਾ ਜ਼ਰੂਰ ਲਗਵਾ ਲੈਣਾ ਚਾਹੀਦਾ ਹੈ. ਸਿੱਖ ਹੈਲਥ ਫਾਊਂਡੇਸ਼ਨ ਦੀ ਅਪੀਲ ਹੈ ਕਿ ਅੱਜ ਹੀ ਵੈਕਸੀਨੇਸ਼ਨ ਕਰਵਾਓ ਅਤੇ ਆਪਣੇ ਨਾਲਦਿਆਂ ਨੂੰ ਵੀ ਟੀਕਾ ਲਗਵਾਉਣ ਦੀ ਪ੍ਰੇਰਣਾ ਕਰੋ. ਆਓ ਅਸੀਂ ਸਿੱਖ ਹੈਲਥ ਫਾਊਂਡੇਸ਼ਨ ਦੀ ਇਸ ਮੁਹਿੰਮ ਦਾ ਹਿੱਸਾ ਬਣੀਏ. So
ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਆਪ ਸਭ ਦਾ ਅੱਜ ਦੇ ਇਸ ਪ੍ਰੋਗਰਾਮ ਵਿੱਚ। ਇਹ ਪ੍ਰੋਗਰਾਮ ਤੁਹਾਡੇ ਤੱਕ ਪਹੁੰਚਾਇਆ ਜਾ ਰਿਹਾ ਹੈ AMC ਇੰਸ਼ੋਰੈਂਸ ਦੇ ਸਹਿਯੋਗ ਨਾਲ। If you're looking for home, auto, travel, business, life or recreational insurance, AMC Insurance can help you. They have 9 branches in the lower mainland to serve you and they're open 7 days a week. For more information, call 604-507-6666 604-507-6666। ਸਾਡੇ ਅਗਲੇ ਸਹਿਯੋਗੀ ਹਨ ਬੈਸਟ ਹੋਮ ਕਿਚਨ ਕੈਬਨਿਟਸ। ਘਰ ਦੀ ਸ਼ਾਨ ਹੁੰਦੀ ਹੈ ਕਿਚਨ ਤੇ ਇਸ ਨੂੰ ਸੋਹਣਾ ਬਣਾਉਣ ਵਿੱਚ ਬੈਸਟ ਹੋਮ ਕਿਚਨ ਕੈਬਨਿਟਸ ਲੋਅਰ ਮੇਨਲੈਂਡ ਵਿੱਚ ਇੱਕ ਜਾਣੀ ਪਛਾਣੀ ਕੰਪਨੀ ਹਨ। ਕਸਟਮ ਹਾਈ ਐਂਡ ਘਰਾਂ ਤੋਂ ਲੈ ਕੇ ਮਲਟੀ ਯੂਨਿਟ ਪ੍ਰੋਜੈਕਟਸ ਇਹ ਕਰਦੇ ਨੇ। ਹਰ ਤਰ੍ਹਾਂ ਦਾ ਸਪੈਸ਼ਲ ਕੈਬਨਿਟ ਦਾ ਕੰਮ ਕਰਾਉਣ ਲਈ ਬੈਸਟ ਹੋਮ ਕਿਚਨ ਕੈਬਨਿਟਸ ਨੂੰ ਯਾਦ ਰੱਖੋ। ਹੋਰ ਜਾਣਕਾਰੀ ਲਈ ਕਾਲ ਕਰੋ ਸੁਰਜੀਤ ਤੇਸੀ 6045918171 604-591-8171। ਇਹਨਾਂ ਦੀ ਵੈਬਸਾਈਟ ਹੈ besthomekitchens.com। ਅੱਜ ਅਸੀਂ ਪਹੁੰਚੇ ਹੋਏ ਹਾਂ ਲੰਡਨ ਤੇ ਮੇਰਾ ਸਾਥ ਦੇ ਰਹੇ ਨੇ ਸਨੀ ਡਹਿਲੇ ਤੇ ਗੱਲਬਾਤ ਚੱਲ ਰਹੀ ਹੈ ਡਿਜੀ ਸੰਗਤ ਦੇ ਸੰਬੰਧ ਵਿੱਚ ਕਿ ਕਦੋਂ ਇਹ ਕਾਇਮ ਹੋਈ, ਕੀ ਕੁਝ ਕੀਤਾ ਗਿਆ ਹੈ। ਆਓ ਹੋਰ ਜਾਣਕਾਰੀ ਲੈਂਦੇ ਹਾਂ। ਸੋ ਸਨੀ ਜੀ, ਜਦੋਂ ਪੈਂਡੇਮਿਕ ਸ਼ੁਰੂ ਹੋਇਆ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਸੀ, ਅਸੀਂ ਵੀਡੀਓ 'ਚ ਵੀ ਦੇਖਿਆ ਕਿ ਇਸ ਦੀ ਹੋਂਦ ਹੋਈ। ਸੋ ਤੁਸੀਂ ਸਟਾਰਟ ਕਰ ਦਿੱਤਾ ਜੀ ਗੁਰਦੁਆਰੇ ਤੋਂ ਕੀਰਤਨ, ਜਿਸ ਤਰ੍ਹਾਂ ਤੁਸੀਂ ਕਿਹਾ ਕਿ, ਪਰ ਉਸ ਦੇ ਨਾਲ ਨਾਲ ਹੋਰ ਬਹੁਤ ਸਾਰੇ ਕੰਮ ਜਿਹੜੇ ਨੇ ਉਹ ਵੀ ਕੀਤੇ ਗਏ ਨੇ। ਸੋ ਕਿਵੇਂ ਐਕਸਪੈਂਡ ਹੁੰਦਾ ਰਿਹਾ ਤੇ ਕੀ ਕੁਝ ਤੁਸੀਂ ਕੀਤਾ ਹੁਣ ਤੱਕ? ਸੋ ਜਿਹੜਾ ਡਿਜੀ ਸੰਗਤ ਆ, ਸਾਡਾ ਪਹਿਲਾ ਏਮ ਸੀਗਾ ਲਾਈਕ ਸਰਬਤ ਦੇ ਭਲੇ ਲਈ। ਬੇਸਿਕਲੀ ਵੀ ਡੂ ਸਮਥਿੰਗ ਫॉर द ਸਰਬਤ, ਜਿੱਦਾਂ ਆਪਣਾ ਸਰਬਤ ਦਾ ਭਲਾ ਬੇਸਿਕਲੀ ਮੇਨ ਫਾਊਂਡੇਸ਼ਨ ਹੈ ਸਿੱਖੀ 'ਚ। ਸੋ ਅਸੀਂ ਪਹਿਲਾਂ ਸੋਚਿਆ ਲਾਈਕ ਅਸੀਂ ਨਾ ਮੂਲ ਮੰਤਰ ਦੇ ਜਾਪ ਰੱਖਦੇ ਆ, ਜਿੰਨੇ ਵੀ ਲਾਈਕ ਆਪਣੇ ਸੰਗਤ ਆ ਅਕ੍ਰੋਸ ਦ ਵਰਲਡ, ਅਸੀਂ ਸਾਰਿਆਂ ਨੂੰ ਇਕੱਠੇ ਕਰਕੇ ਮੂਲ ਮੰਤਰ ਜਾਪ ਕਰਾਂਗੇ for 1 month or 2 months, I can't remember the time now। ਤੇ ਸਰਬਤ ਦੇ ਭਲੇ ਲਈ ਜਿੰਨੇ ਵੀ the people who have like suffered in COVID। So ਅਸੀਂ ਟਾਰਗੇਟ, ਉਹਦਾ ਟਾਰਗੇਟ ਅਸੀਂ we didn't really want to set a target, but ਜੇ ਟਾਰਗੇਟ ਰੱਖਿਆ ਫਿਰ it's something to work towards। So we set a target of 250,000 jobs and ਉਹ ਤਾਂ 2 ਦਿਨਾਂ 'ਚ ਹੋ ਗਿਆ ਸੀ। ਤੇ before we knew it, ਜਦੋਂ ਭੋਗ ਪਿਆ ਮੂਲ ਮੰਤਰ ਦਾ, ਅਸੀਂ 11 million plus jobs ਹੋਏ ਸੀਗੇ। ਤੇ pretty much every country, ਕਿੰਨੇ maybe 50 countries ਤੋਂ ਉੱਤੇ, including Canada, America, New Zealand, Australia, Japan, China, India, Pakistan, Sri Lanka। One good thing what I saw on the list of names was that they weren't just Sikhs ਦੇ ਨਾਮ, not just Sikhs ਦੇ ਨਾਮ, Hindu ਦੇ ਨਾਮ ਵੀ ਸੀਗੇ, Musliman ਦੇ ਵੀ ਨਾਮ ਸੀਗੇ, ਕਈ Christian ਵੀ they all joined in as well, which was like a really big thing। I was even sending WhatsApps of Mool Mantar, Punjabi to, like Roman translation with the meaning to non-Sikhs. So we got a lot of people to join in. Right. Apart from that, we also did funerals live stream. So in the UK, again, our funerals were restricted. Restriction आई हुई सी कि 5 बंदे ही जा सकते funeral ते। ते फिर असी कह सकते risk लेके ਅਸੀਂ ਸਟ੍ਰੀਮਿੰਗ ਵਿੱਚ ਲਾਈਕ ਇਨਵੈਸਟ ਕੀਤਾ ਤੇ ਅਸੀਂ funerals ਫਿਰ ਸਟ੍ਰੀਮ ਕਰਨ ਲੱਗ ਗਏ to YouTube। That's just a few of the things that we've done since last year, since the beginning of। So do you have a technical background ਜਿਹੜਾ ਤੁਸੀਂ ਇਹ ਸਭ ਕੁਝ ਕੀਤਾ ਜਾਂ ਤੁਸੀਂ ਕਿਸੇ ਦੀ ਸਪੋਰਟ ਲੈ ਕੇ ਸਭ ਕੁਝ ਕੀਤਾ? ਟੈਕਨੀਕਲ ਪਹਿਲਾਂ ਮੈਂ ਪਹਿਲੀਆਂ 'ਚ ਮੈਂ DJ ਹੁੰਦਾ ਸੀਗਾ। ਫਿਰ ਮੈਨੂੰ ਸ਼ੌਂਕ ਆ ਥੋੜਾ YouTube ਦਾ ਤੇ ਫਿਲਮਿੰਗ ਦਾ ਵੀ ਥੋੜਾ ਸ਼ੌਕ ਸੀ। It's nothing, no like full time business or anything like that। Right। ਜਦੋਂ like YouTube ਤੇ Facebook ਤੇ like ਉਹ streaming ਸ਼ੁਰੂ ਹੋਇਆ ਸੀਗਾ where you could do your own lives, ਮੈਂ ਥੋੜਾ ਸਿੱਖਣ ਲੱਗ ਗਿਆ। And then beginning of the pandemic is when I really learned how to do proper live streaming equipment। like ਮੈਂ ਸਾਰਾ ਇਨਵੈਸਟਮੈਂਟ ਵੀ ਕੀਤੀ, equipment ਵੀ ਲਿੱਤਾ, ਕੈਮਰੇ ਵੀ ਲਿੱਤੇ ਤੇ yeah। ਫਿਰ ਸਾਰਾ on the job, as you say, ਮੈਂ ਸਾਰਾ on the job ਸਿੱਖਿਆ। Right। How was the response from the community, especially ਹੁਣ ਤਾਂ ਸਿਰਫ ਇੰਗਲੈਂਡ ਤੱਕ ਨਹੀਂ ਸੀਮਿਤ ਰਹਿ ਗਈ ਸੀ ਗੱਲ, ਇਹ ਬਾਹਰਲੇ ਮੁਲਕਾਂ 'ਚ ਵੀ ਗੱਲ ਸ਼ੁਰੂ ਹੋ ਗਈ ਪਹੁੰਚਣੀ, ਕਿਉਂਕਿ everybody wanted to be connected and wanted to be out of that isolation which they were into। So how did all it happen and what was the response you got, or what were the challenges that you initially faced? The major challenge we had was very minor thing was timing। We didn't have enough time in the day to fit a lot of the families in, and mainly because ਸਾਡੇ requests ਆ ਰਹੇ ਸੀਗੇ mainly like Australia, Kenya, UK, obviously all the UK countries like Scotland, so England, Wales,
Canada, America to भी काफी like requests आए थे सानू, so we couldn't fit all of them in. That was the major setback. दूसरा setback ਸੀਗਾ ਜਦੋਂ ਅਸੀਂ ਇਹਨੂੰ live stream ਕਰਦੇ ਸੀਗੇ, ਉਹ ਹੁਣ ਦੇਖੋ like for example Canada is I think 8 hours behind the UK, ਤੇ ਫਿਰ ਉਹ ਕੋਈ ਗਿਆਨੀ ਲੱਭਣਾ, ਕੋਈ ਪਾਠੀ ਲੱਭਣਾ who is willing to do odd hours, ਕਿਉਂਕਿ ਉਹਨਾਂ ਦੀ ਡਿਊਟੀਆਂ ਵੀ ਲੱਗਦੀਆਂ ਸੀ ਗੁਰਦੁਆਰੇ 'ਚ. So that was the major thing. But other than that, Guru Sahib's been with us from the start. Guru Sahib ne bahut meher kiti that we actually didn't face much problem. Our vision was simply asi apne sangat nu help karna, feel connected. Sare ghar aaj baithe ha, we wanted to feel connected, and with Guru Sahib's kirpa we managed to do that. Right. ਜਿਸ ਤਰ੍ਹਾਂ ਮੈਂ ਪਹਿਲਾਂ ਪੁੱਛਿਆ ਕਿ ਰਿਸਪੌਂਸ ਕਿਹੋ ਜਿਹਾ ਹੈ, ਤੇ ਤੁਸੀਂ ਜਿਹੜੀ ਰਿਕੁਐਸਟ ਦੀ ਗੱਲ ਕੀਤੀ ਹੈ, what were people asking for and ਕਿਸ ਤਰ੍ਹਾਂ ਕਮਿਊਨੀਕੇਟ ਕਿਸ ਤਰ੍ਹਾਂ ਕਰ ਰਹੇ ਸੀ ਤੁਸੀਂ ਉਹਨਾਂ ਦੇ ਨਾਲ? So ਅਸੀਂ ਨਾ ਸਿੰਪਲ ਥਿੰਗ ਕੀਤਾ ਸੀ, ਨੰਬਰ ਲਿੱਤਾ ਤੇ WhatsApp ਨੰਬਰ ਅਸੀਂ ਐਡਵਰਟਾਈਜ਼ ਕਰ ਲਿਆ ਸੀਗਾ, ਤੇ whoever wants to talk to us can WhatsApp us or call us on the WhatsApp. There was no restriction. We were getting calls from across the world saying not just deaths. ਸਾਡੇ like ਇੱਕ ਸਾਲ ਦਾ ਐਨੀਵਰਸਰੀ ਆ ਗਿਆ ਕਿਸੇ ਦੇ ਡੈਥ ਦਾ, ਉਹਦਾ ਅਸੀਂ ਪਾਠ ਨਹੀਂ ਕਰ ਸਕੇ ਕਿਉਂਕਿ ਕੋਵਿਡ ਕਰਕੇ, ਤੁਸੀਂ ਪਲੀਜ਼ like ਸੁਖਮਨੀ ਸਾਹਿਬ ਦਾ ਪਾਠ ਰੱਖ ਸਕਦੇ ਹੋ? We said yes, no problem. That was a lot of African countries, Australia, New Zealand, we got a lot from there. Obviously a lot of the other ones were ਜਿਹੜਾ ਸਾਨੂੰ ਯੂਰਪ ਤੋਂ ਵੀ ਆਏ ਰਿਕੁਐਸਟ, ਸਾਡੇ funeral ਆ ਤੁਸੀਂ ਲਾਈਵ ਸਟ੍ਰੀਮ ਵੀ ਕਰ ਸਕਦੇ ਹੋ. ਅਸੀਂ ਉੱਧਰ ਯੂਰਪ ਜਾ ਨਹੀਂ ਸਕੇ ਕਿਉਂਕਿ COVID restrictions, but we got a lot of requests for mainly those two things, and that program the live funeral streaming. So Sunny, from your talk it seems that ਜਿਹੜਾ ਆਮ ਤੌਰ ਤੇ ਅਸੀਂ ਇਹੀ ਸਮਝਦੇ ਕਿ ਜਿਹੜੀ elderly population ਹੈਗੀ ਹੈ, they're not much connected with the internet, but from your talk it seems people were eager, people were asking for help from their children or their families, and they wanted their requests to be fulfilled. ਸੋ ਜਿਹੜਾ ਤੁਸੀਂ ਕਿਹਾ ਕਿ ਤੁਸੀਂ ਐਡ ਪਾਈ, ਕਿ ਇਹੀ ਮਾਧਿਅਮ ਸੀ ਉਹਨਾਂ ਤੱਕ ਪਹੁੰਚਣ ਦਾ, ਜਾਂ ਕਿਸ ਤਰੀਕੇ ਨਾਲ ਤੁਸੀਂ ਹੌਲੀ ਹੌਲੀ ਗਰੋ ਕਰਦੇ ਰਹੇ ਤੇ ਐਂਡ ਦਿਸ ਸਟਾਰਟਡ ਐਕਸਪੈਂਡਿੰਗ? ਸੋ ਜਦੋਂ ਦੀਵਾਲੀ ਆਈ, ਆਪਣੀ ਪਹਿਲੀ ਦੀਵਾਲੀ ਸੀ 2020 ਦੀ, ਗੁਰਦੁਆਰਾ ਅਗੇਨ ਵਰ ਕਲੋਜ਼ਡ, ਤੇ ਸਾਨੂੰ 5 or 6 ਦਿਨ ਪਹਿਲਾਂ I'm very bad with my dates, ਮੈਂ ਭੁੱਲ ਗਿਆ ਸੀਗਾ, ਮੇਰੀ ਟੀਮ ਵੀ ਸਾਰੀ ਭੁੱਲ ਗਈ ਸੀ ਕਿ ਦੀਵਾਲੀ ਆ 5-6 ਦਿਨ. ਫਿਰ ਮੇਰੇ ਮਾਮ ਨੇ ਕਿਹਾ ਦੀਵਾਲੀ ਹੈ 5-6 ਦਿਨ, ਤੁਸੀਂ ਕੁਝ ਕਰਨਾ ਆਨਲਾਈਨ? ਮੈਂ ਕਿਹਾ ਨਾ ਸੋਚਿਆ ਨਹੀਂ. ਫਿਰ that same day ਜਿੰਨੇ ਵੀ ਆਪਣੇ UK ਦੇ 3-4 ਕੀਰਤਨੀ ਆ, ਮੈਂ ਉਹਨਾਂ ਨੂੰ ਫੋਨ ਕਰਕੇ ਮੈਂ ਕਿਹਾ ਮੈਂ ਸਟੂਡੀਓ ਸਪੇਸ ਬੁੱਕ ਕਰਨ ਲੱਗਾ ਅੱਜ, ਅਸੀਂ ਲੈਟਸ ਗੋ ਐਂਡ ਪ੍ਰੀ ਰਿਕਾਰਡ ਅ ਸਮਾਗਮ. ਸੋ ਬੇਸਿਕਲੀ ਅਸੀਂ ਸਟੂਡੀਓ ਲਿੱਤਾ ਸੀ, ਸਮਾਗਮ ਪ੍ਰੀ ਰਿਕਾਰਡ ਕਰਕੇ ਦੀਵਾਲੀ ਵਾਲੇ ਦਿਨ ਅਸੀਂ ਫਿਰ YouTube ਤੇ ਸਿੱਖ ਚੈਨਲ ਜਿਹੜਾ UK ਦਾ ਚੈਨਲ ਅਸੀਂ ਉੱਥੇ ਬ੍ਰੋਡਕਾਸਟ ਕੀਤਾ. ਤੇ ਉਸ ਤੋਂ ਬਾਅਦ ਆਪਣੇ ਜਿਹੜਾ ਲਾਈਕ ਬੰਦਿਆਂ ਨੂੰ ਜਿਹੜੇ ਸੰਗਤ ਨੂੰ ਜਾਣਕਾਰੀ ਮਿਲਣ ਲੱਗੀ ਅਸੀਂ ਕੀ ਕਰ ਰਹੇ ਆ, ਉਹ ਜ਼ਿਆਦਾ ਦੀਵਾਲੀ ਤੋਂ ਬਾਅਦ ਹੀ. ਸੋ ਫਰੋਮ ਬੇਸਿਕਲੀ October, September ਲਾਸਟ ਈਅਰ ਤੋਂ ਬਾਅਦ like most people started contacting us saying ਅਸੀਂ ਸਮਾਗਮ ਰੱਖ ਰਹੇ ਆ, ਅਸੀਂ ਪ੍ਰੋਗਰਾਮ ਰੱਖ ਰਹੇ ਆ, please can you help us? Okay, great. Again it's a time for a break. Let's go for a break. ਵਾਪਸ ਆਨੇ ਤੇ ਪ੍ਰੋਗਰਾਮ ਦੇ ਅਖੀਰਲੇ ਸੈਗਮੈਂਟ ਵਿੱਚ ਤੁਹਾਡੇ ਤੋਂ ਜਾਣਕਾਰੀ ਲਵਾਂਗੇ ਕੀ ਫਿਊਚਰ ਪਲਾਨਸ ਨੇ, ਇਹ ਕਿਸ ਤਰ੍ਹਾਂ ਤੁਸੀਂ ਸਾਰਾ ਮੈਨੇਜ ਕਰਦੇ ਹੈਗੇ ਹੋ. ਜਿਸ ਤਰ੍ਹਾਂ ਕਿਸੇ ਨੇ ਡਿਮਾਂਡ ਕੀਤੀ, ਰਿਕੁਐਸਟ ਕੀਤੀ ਤੁਹਾਨੂੰ ਕਿ ਯੂਰਪ ਵਿੱਚ ਉਹ ਬੈਠਾ ਹੈ, ਉਹ ਚਾਹੁੰਦਾ ਹੈ ਲਾਈਵ ਸਟ੍ਰੀਮ ਲਾਈਨਿੰਗ, ਸੋ ਡੂ ਯੂ ਸੈਂਡ ਸਮਵਨ ਟੂ ਦੈਟ ਪਲੇਸ ਔਰ ਹਾਊ ਡਜ਼ ਆਲ ਦਿਸ ਹੈਪਨ? ਕੀ ਹਨ ਇਹ ਸਾਰੇ ਕੋਆਰਡੀਨੇਟਸ ਤੁਹਾਡੇ? ਇਹਨਾਂ ਦੇ ਬਾਰੇ ਗੱਲਬਾਤ ਕਰਦੇ ਹਾਂ ਛੋਟੀ ਜਿਹੀ ਬ੍ਰੇਕ ਤੋਂ ਬਾਅਦ. ਕੁਦਰਤ ਦੇ ਸੋਮਿਆਂ ਦੀ ਵਰਤੋਂ ਆਯੁਰਵੇਦਾ ਰਾਹੀਂ 5000 ਸਾਲਾਂ ਤੋਂ ਚੱਲਦੀ ਆ ਰਹੀ ਹੈ ਤੇ ਹੁਣ ਕੈਨੇਡਾ ਵਿੱਚ ਹੀ ਬਣਾਏ ਗਏ ਹੈਲਥ ਕੈਨੇਡਾ ਵੱਲੋਂ ਅਪਰੂਵਡ 100% ਸ਼ੁੱਧ ਆਯੁਰਵੈਦਿਕ ਡਾਇਟਰੀ ਸਪਲੀਮੈਂਟਸ ਦਾ ਲਾਭ ਲੈ ਸਕਦੇ ਹੋ. ਸਟ੍ਰੈਸ, ਐਂਗਜ਼ਾਇਟੀ, ਇਨਸੋਮਨੀਆ, ਬਲੱਡ ਸ਼ੂਗਰ, ਕਿਡਨੀ, ਬਲੈਡਰ, ਹਾਜ਼ਮਾ, ਆਈਸਾਈਟ ਜਾਂ ਕਿਸੇ ਵੀ ਕਿਸਮ ਦੀ ਬਿਮਾਰੀ ਦਾ ਆਰਗੈਨਿਕ ਇਲਾਜ, ਜੋੜਾਂ ਦੀਆਂ ਦਰਦਾਂ ਤੇ ਸਰੀਰਕ ਮਸਾਜ ਲਈ ਕਈ ਕਿਸਮ ਦੇ ਆਯੁਰਵੈਦਿਕ ਤੇਲ ਵੀ ਉਪਲਬਧ ਹਨ. ਹੋਲਸੇਲ ਕੀਮਤਾਂ ਲਈ ਕਾਲ 604 628 2003. ਲੈਣਾ ਚਾਹੁੰਦੇ ਹੋ ਨਵੇਂ ਤੇ ਵਧੀਆ ਅਪਲਾਈਐਂਸਸ ਜਿਵੇਂ ਕਿ ਸਟੋਵ, ਓਵਨ, ਫ੍ਰਿਜ, ਵਾਸ਼ਰ ਡਰਾਇਰ, ਮਾਈਕ੍ਰੋਵੇਵ, ਫ੍ਰੀਜ਼ਰਸ ਜਾਂ ਡਿਸ਼ਵਾਸ਼ਰ, ਤਾਂ ਫਿਰ ਪਹੁੰਚੋ ਪ੍ਰੀਮੀਅਮ ਅਪਲਾਈਐਂਸਸ ਤੇ. ਇਹਨਾਂ ਦੀਆਂ 3 ਬ੍ਰਾਂਚਸ ਸਰੀ, ਐਬਟਸਫੋਰਡ ਤੇ ਚਿਲਵੈਕ ਵਿੱਚ ਹਨ. ਇੱਥੇ ਤੁਹਾਨੂੰ ਵਾਜਬ ਕੀਮਤਾਂ ਤੇ ਅਪਲਾਈਐਂਸਸ ਮਿਲਣਗੇ. ਇਹ ਡਿਲੀਵਰੀ ਤੇ ਇੰਸਟਾਲੇਸ਼ਨ ਵੀ ਕਰਦੇ ਹਨ. ਸਪੈਸ਼ਲ ਪੈਕੇजेस ਫॉर ਬਿਲਡਰਸ ਐਂਡ ਹੋਮ ਓਨਰਸ. ਕਾਲ 604-590-4140 604 590 4140.
ਘਰ ਇੱਕ ਐਸੀ ਥਾਂ ਹੁੰਦੀ ਹੈ ਜਿੱਥੇ ਹਰ ਕੋਈ ਆਪਣੀ ਨਿੱਜੀ ਜ਼ਿੰਦਗੀ ਦੇ ਸੁਨਹਿਰੀ ਪਲ ਯਾਦ ਰੱਖਦਾ ਹੈ। ਉਹ ਜਗ੍ਹਾ ਜਿੱਥੇ ਉਹ ਰਹਿੰਦਾ ਹੈ ਤੇ ਪਿਆਰ ਭਰਿਆ ਜੀਵਨ ਬਤੀਤ ਕਰਦਾ ਹੈ। ਇਹ ਗੱਲਾਂ ਤਾਂ ਹੀ ਪੂਰੀਆਂ ਹੁੰਦੀਆਂ ਨੇ ਜਦ ਕਿਸੇ ਜਗ੍ਹਾ ਨੂੰ ਸਜੇ ਹੋਏ ਘਰ 'ਚ ਬਦਲਿਆ ਜਾਵੇ। ਨਵੇਂ ਘਰਾਂ ਨੂੰ ਫਰੇਮਿੰਗ ਤੋਂ ਲੈ ਕੇ ਫਿਨਿਸ਼ਿੰਗ ਤੱਕ, ਡ੍ਰੇਪਰੀ, ਪੇਂਟਿੰਗਸ ਤੋਂ ਲੈ ਕੇ ਡੈਕੋਰੇਸ਼ਨ, ਅਸੈਸਰੀਜ਼ ਤੱਕ ਤੁਸੀਂ SK ਹੋਮ ਡਿਜ਼ਾਈਨਸ ਦੀਆਂ ਪ੍ਰੋਫੈਸ਼ਨਲ ਸਰਵਿਸਿਜ਼ ਲੈ ਕੇ ਆਪਣੇ ਸੁਪਨਿਆਂ ਦੇ ਘਰ ਨੂੰ ਹਕੀਕਤ 'ਚ ਬਦਲ ਸਕਦੇ ਹੋ। ਕੰਟੈਕਟ ਕਰੋ ਸੰਦੀਪ ਕੌਰ 6048259295। ਜੇ ਕਿਸੇ ਬਿਜ਼ਨਸਮੈਨ ਨੂੰ ਕੋਈ ਪਿਆਰ ਕਰਦਾ ਹੈ ਤਾਂ ਕੀ ਵਜ੍ਹਾ ਹੋ ਸਕਦੀ ਹੈ? ਸੁਖੀ ਬਾਟ ਮੋਟਰਸ ਦੇ ਓਨਰ ਸੁਖੀ ਬਾਟ ਨੂੰ ਵੇਖ ਕੇ ਇਹ ਗੱਲ ਸਮਝ ਆ ਜਾਂਦੀ ਹੈ। ਇੰਟੈਲੀਜੈਂਸ ਦਾ ਉਦਾਹਰਨ ਇਹ ਹੈ ਕਿ ਕਾਰ ਸੈਗਮੈਂਟ ਤੋਂ ਵੱਖ ਸੁਖੀ ਬਾਟ ਮੋਟਰਸ ਲੈ ਕੇ ਆਏ ਨੇ ਸਰੀ ਦਾ ਪਹਿਲਾ ਟਰੱਕ ਸੈਂਟਰ, ਜਿੱਥੇ ਤੁਹਾਡੇ ਲੋੜ ਦੇ ਹਿਸਾਬ ਨਾਲ ਤੁਹਾਨੂੰ ਲੋੜੀਂਦੇ ਟਰੱਕਸ ਬਾਰੇ ਗਾਈਡੈਂਸ ਦਿੱਤੀ ਜਾਂਦੀ ਹੈ। ਸਪੇਸ, ਮੋਡੀਫਿਕੇਸ਼ਨ ਤੇ ਫਿਊਲ ਐਫੀਸ਼ੀਐਂਸੀ ਸਭ ਨੂੰ ਧਿਆਨ ਵਿੱਚ ਰੱਖਿਆ ਜਾਂਦਾ ਹੈ। ਸੁਖੀ ਬਾਟ ਟਰੱਕ ਸੈਂਟਰ ਇਹਨਾਂ ਟਰੱਕਾਂ ਨਾਲ ਹੀ ਹੈ ਟੌਰ। ਅੱਜ ਦਾ ਇਹ ਪ੍ਰੋਗਰਾਮ ਤੁਹਾਡੇ ਤੱਕ ਪਹੁੰਚਾਇਆ ਜਾ ਰਿਹਾ ਹੈ ਡੇ ਟੂ ਡੇ ਹੋਲਸੇਲ ਕੈਸ਼ ਐਂਡ ਕੈਰੀ ਵੱਲੋਂ। ਬ੍ਰਿਟਿਸ਼ ਕੋਲੰਬੀਆ ਦਾ ਸਭ ਤੋਂ ਵੱਡਾ ਸਾਊਥ ਏਸ਼ੀਅਨ ਗਰੋਸਰੀ ਸਟੋਰ ਹੈ, ਜਿੱਥੇ ਤੁਸੀਂ ਗਰੋਸਰੀਜ਼, ਪਾਰਟੀ ਵੇਅਰ, ਕਿਚਨ ਵੇਅਰ, ਹੋਮ ਵੇਅਰ, ਪੂਜਾ ਦਾ ਸਮਾਨ ਹੋਲਸੇਲ ਕੀਮਤਾਂ 'ਤੇ ਖਰੀਦ ਸਕਦੇ ਹੋ। More than 5,000 products are displayed on the shelves. For more information, call 604-503-8787. Address है 7843 Street, Surrey. For best prices, unique grocery buying experience and best quality products, पहुंचो 7843 128 Street, Surrey. ਅਗਨੀਹੋਤਰੀ ਇਮੀਗ੍ਰੇਸ਼ਨ ਕੰਸਲਟਿੰਗ ਸਾਡੇ ਅਗਲੇ ਸਹਿਯੋਗੀ ਹਨ। ਟੈਂਪਰੇਰੀ ਸਟੇਟਸ PR, ਨਵੇਂ ਹੋ ਕੈਨੇਡਾ ਵਿੱਚ, ਅੰਤਰਰਾਸ਼ਟਰੀ ਵਿਦਿਆਰਥੀ ਹੋ, ਸਿਟੀਜ਼ਨਸ਼ਿਪ ਬਾਰੇ ਜਾਣਕਾਰੀ ਲੈਣੀ ਹੈ, ਹਾਇਰ ਕਰਨੇ ਫੋਰਨ ਵਰਕਰਸ, ਐਕਸਪ੍ਰੈਸ ਐਂਟਰੀ ਜਾਂ ਫਿਰ ਸਪਾਂਸਰ ਕਰਨੇ ਪੇਰੈਂਟਸ ਜਾਂ ਗ੍ਰੈਂਡ ਪੇਰੈਂਟਸ, ਤੁਹਾਡੀ ਮਦਦ ਕਰ ਸਕਦੇ ਨੇ ਨੀਰਾ ਅਗਨੀਹੋਤਰੀ, ਜੋ ਕਿ 2006 ਤੋਂ ਸਰਟੀਫਾਈਡ ਇਮੀਗ੍ਰੇਸ਼ਨ ਕੰਸਲਟੈਂਟ ਵਜੋਂ ਕੰਮ ਕਰ ਰਹੇ ਨੇ। ਫॉर ऑनेस्ट एंड रिलायबल इन्फॉर्मेशन पहुंचो 12788 76A एवेन्यू, सरी। फ़ोन नंबर है 6045972284। मेरा साथ दे रहे ने सन्नी जी, ਜਿਹੜੇ ਕਿ ਸਾਡੇ ਮਹਿਮਾਨ ਨੇ ਲੰਡਨ ਦੇ ਵਿੱਚ ਡਿਜੀ ਸੰਗਤ ਤੋਂ। ਆਓ ਇਸ ਸੰਬੰਧ ਵਿੱਚ ਜੋ ਬ੍ਰੇਕ ਤੋਂ ਪਹਿਲਾਂ ਗੱਲਬਾਤ ਚੱਲ ਰਹੀ ਸੀ ਹੋਰ ਜਾਣਕਾਰੀ ਲੈਂਦੇ ਹਾਂ। ਸੋ ਸਨੀ ਜੀ, ਸ਼ੁਰੂਆਤ ਹੋਈ ਜਾਪ ਤੋਂ ਸ਼ੁਰੂ ਹੋਇਆ, ਕੀਰਤਨ ਪ੍ਰਸਾਰਨ ਹੋਇਆ, ਉਸ ਤੋਂ ਬਾਅਦ ਫਿਊਨਰਲਸ ਨੂੰ ਤੁਸੀਂ ਕੀਤਾ, ਫਿਰ ਜਿਹੜੇ ਤਿਉਹਾਰ ਹੈ ਉਹਨਾਂ ਨੂੰ ਵੀ ਤੁਸੀਂ ਮਨਾਇਆ, ਨਵਾਂ ਸਾਲ ਵਗੈਰਾ ਵੀ ਮਨਾਇਆ, ਅਤੇ ਕਿਸ ਤਰ੍ਹਾਂ ਤੁਹਾਡਾ ਜਿਹੜਾ ਇਹ ਐਕਸਪੈਂਸ਼ਨ ਹੁੰਦਾ ਰਿਹਾ ਪ੍ਰੋਜੈਕਟ ਦਾ। ਅਤੇ ਜਿਸ ਤਰ੍ਹਾਂ ਮੇਰਾ ਇਹ ਵੀ ਸਵਾਲ ਸੀ ਕਿ ਕਿਸ ਤਰ੍ਹਾਂ ਤੁਸੀਂ ਫਿਰ ਯੂਰਪ ਦੇ ਵਿੱਚ ਫੋਰ ਐਗਜ਼ਾਮਪਲ ਕੋਈ ਕਹਿੰਦਾ ਸੀ ਕਿ ਜੀ ਸਾਡਾ ਇਹ ਤੁਸੀਂ ਲਾਈਵ ਸਟ੍ਰੀਮ ਕਰੋ, ਸੋ ਹਾਊ ਡਿਡ ਯੂ ਮੈਨੇਜ ਆਲ ਦੈਟ? So we physically didn't go to Europe. Okay, most of the year we've had restriction. But for example, koi family sigi Italy to they had unfortunately they had a death and they wanted us to do the live stream of apart. So asi gyani rakh ke te like kirtaniya labbe te ਉਹਨਾਂ ਲਈ ਫਿਰ basically ਇੱਥੋਂ ਆਪਣੇ ਲੰਡਨ ਤੋਂ ਉਹਨਾਂ ਲਈ live stream like apart ਰੱਖਿਆ ਤੇ kirtan ਰੱਖਿਆ for them in Italy. So it's quite easy for us. By this time, we've done it so many times that it's quite easy for us to do. Again, what I see on your website is that ਤੁਸੀਂ ਲੋਕਾਂ ਨੂੰ ਦੁਨੀਆ ਭਰ ਦੇ ਵਿੱਚ ਸਿੱਖਾਂ ਨੂੰ ਕਨੈਕਟ ਕੀਤਾ, and on your website I also see ਕਿ you can submit your ਜਾਪ ਜਿਹੜਾ ਹੈਗਾ। ਸੋ ਕੀ ਤੁਸੀਂ ਆਮ ਬੰਦੇ ਨੂੰ ਵੀ ਮੌਕਾ ਦਿੱਤਾ ਕਿ ਉਹ ਇਹ ਜਾਪ ਰਿਕਾਰਡ ਕਰਕੇ ਤੁਹਾਡੇ ਭੇਜ ਦੇ, ਤੁਸੀਂ ਉਸਨੂੰ ਆਨਲਾਈਨ ਚਲਾਓ? ਹਾਂਜੀ, like people were sending in video recorded jobs. So ਜਦੋਂ ਅਸੀਂ online ਸਮਾਗਮ ਰੱਖੇ in the break time, just like how you have a break here, we made a break as well. So in the break we'd play like for example Kenya ਦੀ ਸੰਗਤ from Africa, ਉਹਨਾਂ ਦੀ back to back ਅਸੀਂ ਫਿਰ we'll make a video of them, basically jobs. We did one of children, we did one from I think also from Australia as well. So there's been a lot of Sangat interaction from across the world. जी सनी जी, ऑनलाइन एवरीथिंग इज़ एंड वॉज अवेलेबल। कोई भी पाठ तुसी कर सुनना चाहते हो या कीर्तन सुनना चाहते हो, बट उसके बावजूद तुसी क्यों समझते हो कि डिजी संगत ने एक अपनी जगह बनाई तो लोगों को कनेक्ट करने विच अपना योगदान पाया? ਜਦੋਂ ਤੁਸੀਂ ਹੁਣ ਗੁਰਦੁਆਰੇ ਜਾਂਦੇ ਹੋ, ਪਾਠ ਤਾਂ ਉੱਥੇ ਚੱਲਦਾ ਹੀ ਚੱਲਦਾ ਹੈ। ਸੁਖਮਨੀ ਸਾਹਿਬ, ਮੋਸਟ ਗੁਰਦੁਆਰੇ ਸੁਖਮਨੀ ਸਾਹਿਬ ਇੱਕ ਵਾਰੀ ਤਾਂ ਹੁੰਦਾ ਹੈ, ਪਰ ਜਦੋਂ ਤੁਹਾਡਾ ਆਪ ਦਾ ਪ੍ਰੋਗਰਾਮ ਹੁੰਦਾ ਹੈ, you want people to attend your Sukhmani Sai part for your birthday or ਕਿਸੇ ਦੀ death ਦੀ anniversary ਆ ਗਈ, any sort of program, any sort of function, you like to do a program at the Gurdwara. Guru Sahib ਦੇ blessings ਸਾਨੂੰ ਸਾਰਿਆਂ ਨੂੰ ਚਾਹੀਦੀਆਂ ਨੇ,
and that's one way ਜਿਹੜੀ ਸੰਗਤ ਵਿੱਚ ਅਸੀਂ ਬਹਿ ਕੇ ਪਾਠ ਸੁਣਦੇ ਆ ਨਹੀਂ ਤਾਂ ਕਰਾਉਂਦੇ ਆ ਪ੍ਰੋਗਰਾਮ ਕਰਾਉਂਦੇ ਆ unfortunately because of COVID majority of the ਗੁਰਦੁਆਰੇ ਜਿਹੜੇ ਦੁਨੀਆ 'ਚ ਬੰਦ ਸੀਗੇ this is where DigiSangat came in because our platform is if you go onto our YouTube channel you can scroll down you can see there is nothing apart from a few online samagams that we've done for Diwali and New Year's and Guru Nanak Dev Ji's Gurpurab. The rest of it is all funerals and birthdays and remembrance, kirtans and parts. That's the majority of right. So ਹੁਣ ਕੀ ਪਲਾਨਸ ਨੇ ਜੀ ਫਰਦਰ ਤੁਸੀਂ ਹੋਰ ਕੀ ਕੁਝ ਕਰ ਰਹੇ ਹੈਗੇ ਹੋ ਇਹਦੇ ਮਾਧਿਅਮ ਰਾਹੀਂ ਕੀ ਕਰਨਾ ਚਾਹੁੰਦੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਓਮਿਕਰੋਨ ਨੇ ਥੋੜਾ ਜਿਹਾ ਕੰਮ ਫੇਰ ਖਰਾਬ ਕੀਤਾ ਹੋਇਆ ਦੁਨੀਆ 'ਚ ਫਿਰ ਨਿਊ ਇਅਰਸ ਦਾ ਹੁਣ ਇੱਥੇ ਇੱਕ ਗੁਰਦੁਆਰਾ ਸਾਹਿਬ ਆ ਅਸੀਂ ਉੱਥੋਂ ਲਾਈਵ ਦੇਣਾ ਹੈ ਆਪਣੇ ਚੈਨਲ ਤੇ ਨਿਊ ਇਅਰਸ ਈਵ ਤੇ ਫਿਰ ਗੋਇੰਗ ਫੋਰਵਰਡ ਅਸੀਂ ਫਿਰ ਨਵੇਂ ਸਾਲ 'ਚ ਫਿਰ ਮੂਲ ਮੰਤਰ ਦੇ ਜਾਪ ਰੱਖਾਂਗੇ probably from January, February onwards. Also ਅਸੀਂ ਥੋੜਾ ਜਿਹਾ because the summer ਜੋ ਸ਼ੁਰੂ ਹੁੰਦਾ ਹੈ the weather in UK is a little bit nicer. More for the UK Sangat, we'll be organising like Mool Mantar walks. So as a group like, because the thing with the COVID is it's not going to go away. It's going to stay here. So if we can better ourselves, chalo asi part bhi karte ha, sade man nu shanti mildi hai. ਸਾਨੂੰ ਕਨੈਕਸ਼ਨ ਮਿਲਦੀ ਆ ਸੰਗਤ ਦੇ ਨਾਲ ਗੋਡ ਦੇ ਨਾਲ ਐਂਡ ਜਿੰਨੇ ਵੀ ਆਪਣੇ ਹਿਸਟਰੀ ਨਾਲ ਕਨੈਕਸ਼ਨ ਮਿਲਦੀ ਆ ਪਰ ਸਰੀਰ ਦਾ ਵੀ ਧਿਆਨ ਰੱਖਣਾ ਪੈਂਦਾ ਆ ਇਫ ਵੀ ਹੈਵਨਟ ਗੋਟ ਅ ਗੁੱਡ ਸਰੀਰ ਸਾਡੇ ਕੋਲ ਪਾਠ ਨਹੀਂ ਹੋਣਾ ਸਾਡੇ ਕੋਲ ਸੇਵਾ ਨਹੀਂ ਹੋਣੀ so we're going to start doing some more physical things, physical activities for elders, for youngsters, try and promote a little bit of healthy living. So we'll start with like group walks. We'll call them Mool Mantar walks. So Mool Mantar nal Turange 1 mile, 2 miles, whatever we can do. So that's going forward. That's what we're going to do. So is it subscription based or anybody can join? The kinne thode viewers hunde ne? Viewers depending. Asi on the Sada channel we don't have subscribers because there's not a type of channel that you would subscribe to. Right. For example, we did a funeral 2 months ago of a very well-known Raghi from the UK, Katha Sikh ji, and on his funeral, there was about 200 or 300 people watching at the same time. We did another funeral last week, which is a family from east of London, and they had about 30 people watching. So it's really dependent on individual, who the person was, and who they. So it's a very like small, very bespoke thing for individual families. Right. Could you explain a little bit, just for example, funeral ਦਾ ਤੁਸੀਂ ਜ਼ਿਕਰ ਕੀਤਾ, ਤੁਸੀਂ ਲਾਈਵ ਸਟ੍ਰੀਮ ਕਰਦੇ ਹੋ, ਸੋ ਕੋਈ ਵੀ ਵਿਅਕਤੀ ਉੱਥੇ ਆਪਣੇ ਫੋਨ ਦੇ ਉੱਤੇ ਉਸ ਨੂੰ ਲਾਈਵ ਕਰ ਦਿੰਦਾ ਤੇ ਤੁਸੀਂ ਉਸ ਨੂੰ ਆਪਣੇ ਚੈਨਲ ਦੇ ਉੱਤੇ ਪਾ ਦਿੰਦੇ ਹੈਗੇ ਹੋ. Is this the modem of operation or is it something different? We on the funeral, if like or any UK, I'm not sure which is being held in a gurdwara. So yeah, it depends on like anyone can do it. Like there's nothing stopping anyone. Right. But we've invested in the technology for streaming. So we have cameras, we have a good video mixer. Right. We invested in sound. So we've actually got our own sound system as well. With if there's a big samagam like we're going to be doing New Year's Eve in Southall. We've invested in sound equipment so we can have a good sound when it goes online. So we've done a lot of investment, not just in equipment and physical, a lot of time in learning how the software, hardwares work. Right. Learning about lighting, learning about sound. We've learned everything on the job. My whole team, there's so many of us. We've got like, there's one of our guys is a web designer. He looks after all the online stuff. Another one of us, he does operational stuff. Another guy does all the sound stuff. And then there's me that does all the streaming stuff. So there's a lot of hands who are involved in this. Right. And as a lot of hands are involved, as you have said, of course, you require funding for all this so that it can be run efficiently. So ਕੀ ਤੁਹਾਡਾ donation based ਹੁੰਦਾ system ਜਾਂ ਤੁਸੀਂ ਕਿਸ ਤਰ੍ਹਾਂ system ਚਲਾਉਂਦੇ ਹੈਗੇ ਹੋ? So basically we don't ask for donation. We don't have a set fee for all the online stuff that we've done at home.
for example, say from my office here, if I'm streaming a Kirtan from a Ragi Sahiban to on YouTube, so whatever the cost of the Ragi is, obviously, or the Bhatti, the family pay them direct, and we just do all the service seva for free. We have no charges for what we do. The whole of DigiSangat has been funded by 3-4 of us. Right. And lastly, ਜਿੱਥੇ ਤੁਸੀਂ ਪੂਰੇ ਦੁਨੀਆ ਦੇ ਵਿੱਚ ਸਿੱਖਾਂ ਨੂੰ ਗੁਰਬਾਣੀ ਦੇ ਰਾਹੀਂ ਜਾਂ ਹੋਰ ਇਸ਼ੂਜ਼ ਨਾਲ ਜੋੜਿਆ ਡਿਜੀ ਸੰਗਤ ਦੇ ਰਾਹੀਂ, ਪਰ ਕੀ ਕੋਈ ਐਸਾ ਵੀ ਕੰਮ ਕੀਤਾ ਜਿਹਦੇ ਨਾਲ ਕਿ ਜਿਸ ਤਰ੍ਹਾਂ ਜ਼ਰੂਰਤ ਸੀ ਕੁਝ ਲੋਕਾਂ ਨੂੰ ਸਪੋਰਟ ਕਰਨਾ, ਫੈਮਲੀਜ਼ ਨੂੰ ਖਾਣ ਪੀਣ ਦੇ ਵਿੱਚ ਜਾਂ ਹੋਰ ਤਰੀਕਿਆਂ ਨਾਲ? So was any work of this kind also done by DigiSangat? Yes. So in the UK, we had a really big issue last year with our government. They supply free meals to all children. But during Christmas time last year, they when the children went on holiday, they were refusing to supply hot meals for children, especially these children. I mean, UK has a very big poverty problem. So basically what we did was there was a big campaign in the UK, loads of charities, major charities, big soccer stars, football stars, they all got involved and said, no child should go hungry this Christmas. So we joined that also, and with Guru Sahib's Kirpa, we basically found we were introduced to 5 families who we supplied food to via some restaurants here, and we supplied them supermarket vouchers so they could go and do some shopping. Wonderful. Sunny Daheley ji, it was a pleasure talking to you. Congratulations for taking this initiative and for connecting the Sikhs all around the world. ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਏ, ਕੋਈ ਫੋਨ ਨੰਬਰ, ਕੋਈ ਈਮੇਲ ਜਿੱਥੇ ਤੁਹਾਨੂੰ ਸੰਪਰਕ ਕੀਤਾ ਜਾ ਸਕਦਾ ਹੈ? DigiSangat ਤੇ ਵੈਬਸਾਈਟ ਤੇ ਜਾ ਕੇ ਸਾਡੇ ਡਿਟੇਲਸ ਉੱਥੇ ਸਾਰੇ, WhatsApp ਨੰਬਰ ਵੀ ਉੱਥੇ, you're more than welcome to WhatsApp us, no problem. ਸਾਡੇ Instagram ਵੀ ਹੈ @DigiSangat. ਮੇਰਾ ਪਰਸਨਲ Instagram ਵੀ ਹੈ Sunny Daheley. ਤੁਸੀਂ ਸਰਚ ਵਿੱਚ ਟਾਈਪ ਕਰ ਸਕਦੇ ਹੋ. I'm happy to talk to anyone over Instagram, Facebook, no problem. Great. Thank you very much for your time. It was a pleasure talking to you. No problem ji. Thank you. ਸੋ ਇਹ ਸਨ ਸਾਡੇ ਅੱਜ ਦੇ ਮਹਿਮਾਨ ਸਨੀ ਡਹੇਲੇ ਜੀ, ਜਿਹੜੇ ਕਿ ਡਿਜੀ ਸੰਗਤ ਦੇ ਵੋਲੰਟੀਅਰ ਹੈਗੇ ਨੇ, ਅਤੇ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਪੈਂਡੇਮਿਕ ਦੇ ਵਿੱਚ ਰਾਦਰ ਦੈਨ ਜਸਟ ਸਿਟਿੰਗ ਐਟ ਹੋਮ ਐਂਡ ਜਸਟ ਬਲੇਮਿੰਗ ਔਰ ਜਸਟ ਬਰੇਟਿੰਗ ਅਬਾਊਟ ਥਿੰਗਸ, ਇਹਨਾਂ ਨੇ ਇਹ ਇਨੀਸ਼ੀਏਟਿਵ ਲਿਆ ਡਿਜੀ ਸੰਗਤ ਦੇ ਰਾਹੀਂ ਦੁਨੀਆ ਭਰ ਦੇ ਵਿੱਚ ਜਿੱਥੇ ਸਿੱਖ ਵਸਦੇ ਨੇ ਉਹਨਾਂ ਨੂੰ ਗੁਰਬਾਣੀ ਨਾਲ ਜੋੜਨ ਦਾ ਯਤਨ ਜੋ ਕੀਤਾ ਹੈ ਉਹ ਬਹੁਤ ਹੀ ਕਾਬਲੇ ਤਾਰੀਫ ਹੈ। ਕੋਈ ਵੀ ਇਨਫੋਰਮੇਸ਼ਨ ਤੁਸੀਂ ਲੈਣੀ ਹੋਏ ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਇਹਨਾਂ ਦੀ ਵੈਬਸਾਈਟ ਹੈ digisangat.co.uk। ਤੁਹਾਡਾ ਮੇਰਾ ਸਾਥ ਹੋਇਆ ਕਰਦਾ ਹੈ ਮੰਡੇ ਟੂ ਫਰਾਈਡੇ ਸ਼ਾਮ ਦੇ 6 ਵਜੇ ਪੈਸੀਫਿਕ ਸਟੈਂਡਰਡ ਟਾਈਮ ਦੇ ਮੁਤਾਬਿਕ। ਇਫ ਯੂ ਆਲਸੋ ਵਾਂਟ ਟੂ ਬੀ ਅ ਪਾਰਟ ਆਫ ਦਿਸ ਪ੍ਰੋਗਰਾਮ, ਯੂ ਕੈਨ ਕੰਟੈਕਟ ਮੀ at 6046037555 ਥਰੂ WhatsApp, ਜਾਂ ਫਿਰ ਈਮੇਲ ਕਰ ਸਕਦੇ ਹੋ harpreetsingh@gmail.com। ਇਸ ਪ੍ਰੋਗਰਾਮ ਦਾ ਮਕਸਦ ਹੈ ਤੁਹਾਡੇ 'ਚ ਅਵੇਅਰਨੈਸ ਲਿਆਉਣੀ, ਐਜੂਕੇਟ ਕਰਨਾ ਅਤੇ ਇੰਪਾਵਰ ਕਰਨਾ। ਪ੍ਰੋਗਰਾਮ ਵਿੱਚ ਸ਼ਾਮਲ ਹੋਣ ਲਈ ਧੰਨਵਾਦ। ਫਿਰ ਮੁਲਾਕਾਤ ਕਰਾਂਗੇ। ਹੈਵ ਅ ਸੇਫ ਈਵਨਿੰਗ, ਸਟੇ ਹੈਲਦੀ ਐਂਡ ਇੰਜੋਏ ਯੋਰਸੈਲਫ। ਵੈਨਕਾਸਾ ਟਾਈਲ ਅਤੇ ਸਟੋਨ ਸ਼ੋਰੂਮ ਇੱਕ ਐਸੀ ਥਾਂ ਹੈ ਜਿੱਥੇ ਤੁਹਾਨੂੰ ਹੋਲਸੇਲ ਕੀਮਤਾਂ ਤੇ ਹਰ ਕਿਸਮ ਦੀਆਂ ਟਾਈਲਸ, ਸਟੋਨ, ਮਾਰਬਲ, ਬੈਕਸਪਲੈਸ਼, ਮੋਜ਼ੇਕ ਆਦਿ ਵਾਜਬ ਕੀਮਤਾਂ ਤੇ ਮਿਲ ਸਕਦਾ ਹੈ। ਇਟਾਲੀਅਨ, ਸਪੈਨਿਸ਼, ਚਾਈਨੀਜ਼ ਪੋਰਸਲਨ ਜਾਂ ਸਿਰੈਮਿਕ ਟਾਈਲਸ ਜਾਂ ਮਾਰਬਲ ਸਪੈਸ਼ਲ ਆਰਡਰ ਤੇ ਜਾਂ ਕਲੀਅਰੈਂਸ ਤੇ ਲੈ ਸਕਦੇ ਹੋ। ਮਾਲਕ ਡਾਇਰੈਕਟ ਟਾਈਲਸ ਇੰਪੋਰਟ ਕਰਦੇ ਹਨ, ਜਿਸ ਕਰਕੇ ਵਧੀਆ ਕੁਆਲਿਟੀ ਦਾ ਸਮਾਨ ਤੁਸੀਂ ਆਪਣੇ ਘਰ ਦਾ ਸ਼ਿੰਗਾਰ ਬਣਾ ਸਕਦੇ ਹੋ। ਅੱਜ ਹੀ ਵਿਜ਼ਿਟ ਕਰੋ 1304 84 ਐਵਨਿਊ ਸਰੀ। ਪੰਜਾਬੀ ਹਿੰਦੀ ਵਿੱਚ ਗੱਲ ਕਰਨ ਲਈ ਕਾਲ ਕਰੋ 604 330 7363 604 330 7363।